आप पैदल ही कर रहे हो? हाँ। वाह, अभी कहाँ से आ रहे हो? अब तो चारों धाम हो गया। चारों धाम कंप्लीट कर लिए? हाँ। वाह, हुण इत्थे स्लिप होगी, बाइक चक्के स्लिप होणगे। अगर जन्नत कहीं है तो उत्तराखंड में है, हिमाचल में भी है। लो जी, नेक्स्ट मॉर्निंग आ गई ते आपा हो रहे रेडी, क्योंकि अगे दा हुण आपा प्लान करांगे कैंसल। ते हुण इत्थे आपा पैकिंग करन लगे आ। देखो, प्लान इसलिए कैंसल कर रहे हैं क्योंकि बाहर का जोड़ा वैदर है वो कुछ इदा का है। बारिश रुकन का ना नहीं लै रही, जो दे आए हैं उदों की बारिश हो रही है तो कंटिन्यू चल रही है, सारी रात मीह पिया वा। तो मजबूरन सानू हुण इत्थों वापस निकलना पैना। पहला ही सोच रहा मंसूरी जाइए या देहरादून जाइए, हले बड़ा कन्फ्यूजन है। एक बार फोन के नैटर का वैदर अगे का चैक करके उस हिसाब न देखा, तो अगे का तुम सारा फोन नाल दिखावे जो भी होगा। तो चलो मिलते हैं मसूरी पहुँच के। सो गुड मॉर्निंग गाइस, नाउ वी आर एट मसूरी। इतों देखो धनोल्टी 30 किलोमीटर जिते रात गए थे, तो हूँ आप जा रहे कैंपटी फॉल। तो व्यू बहुत ज़्यादा प्यारा है, इधर चेक करो। इट्स मॉर्निंग 11:23। आप सुबह कोली तो निकल गए थे 10 बजे, 10:30, 10:30 पौने 11 बजे निकले थे। तो उधर बारिश हो रही थी, मैं तो 2 रेनकोट पाए क्योंकि एक रेनकोट के गुजारा नहीं हो रही, कल बहुत ज़्यादा पानी अंदर गया। तो मेरी राइडिंग जैकेट तो पेंट दोवें गिले हो गए थे। एक्चुअली कल मैं व्लॉग ना प्रॉपर कर नहीं पाया क्योंकि पौंटा साहब तो बाद जी बारिश स्टार्ट हुई थी वो सीधा रुकी नहीं, हूँ जाके रुकी है, तो करके मैं हूँ जाके गोप्रो लगाया वा। बाकी कैंपटी फॉल चले हैं तुम्हें, जो कैंपटी फॉल साइड वैसे अंदर नहीं जावे हले तो रिस्की है, वैदर बहुत ज़्यादा खराब है। एक यार दोस्त का होटल है उत्थे जा रहे हैं। एक्चुअली साडा प्लैन सीगा गंगोत्री यमुनोत्री का, बट कैंसल करना पिया ड्यू टू बैड वैदर। तो इधर जा रहे हैं हूँ फिलहाल, हूँ सानू 2-3 दिन इधर ही घूमना पैना लोकली, लाइक कैंपटी फॉल मसूरी। अब कैंपटी फॉल मसूरी कवर करांगे, तो कल आप देहरादून इंजॉय करांगे थोड़ा जा, एंड परसों निकल जाना आप इतों। फाइनली आप पहुंच गए मसूरी च। वो उपर तो रोड देख रहे हो, वो है माल रोड है, वो अगे आ जमा नाल ना ला। ओ वाओ, देखो हमने जाम पूरा खोल दिया। ये फाइनली हम मसूरी पहुंच गए हैं, जो मार्केट वाला चौक है। अब इधर से देखते हैं किधर को जाना है। कैंपटी फॉल रोड वैसे उधर साइड वाली है। ये इधर माल रोड है मसूरी दी। सो वीकेंड करके देखो ये फस गए हैं इतने जाम के, बहुत लंबा जाम लगा हुआ। एक्चुअली बाइक वाले तो निकल जाते हैं बट इतने जगह घट है, नहीं तो अं कट लेनी थी। बाकी वैदर इधर सामने बिल्कुल पहाड़ पहाड़ है, बट कुछ नहीं दिख रहा इस टाइम। वैदर तो एकदम सैक्सी होया पे, अज ही देखा जो हो सकता शाम को लाखा मंडल निकल जाएंगे, उतो घूम फिर के वाके वापस इतने रुक जाएंगे। दो दिन बाद जाके सानू इदा का मौसम दिखा, हल्की हल्की धुप टाइप लग रहा, पर धुप नहीं हैगी, मतलब चानना पूरा दिखा सानू, नहीं तो फॉग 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 बस। इधर जाके सानू मौसम थोड़ा सही दिखा वा,
ਦੋ ਦਿਨ ਹੋ ਗਏ ਸਾਨੂੰ, ਦੋ ਦਿਨ ਧੱਕੇ ਖਾਂਦੇ ਨੂੰ, ਫਿਰ ਪੂਰਾ ਹਨੇਰਾ ਹੋ ਗਿਆ। ਤੇ ਨਾਲੇ ਪਹਿਲੀ ਵਾਰ ਇਦਾਂ ਹੋਇਆ ਕਿ ਮੇਰੀ ਗੋਪਰੋ ਦੀ ਸਿਰਫ ਇੱਕ ਬੈਟਰੀ ਹਾਲੇ ਤੱਕ ਨਹੀਂ ਖਤਮ ਹੋਈ, ਨਹੀਂ ਤਾਂ ਹਰੇਕ ਟ੍ਰਿਪ ਤੇ ਪਹਿਲੇ ਦਿਨ 'ਚ ਹੀ ਮੇਰੀ ਦੋ ਦੋ ਬੈਟਰੀਆਂ ਖਤਮ ਹੋ ਜਾਂਦੀਆਂ ਹੈਗੀਆਂ। ਤੇ ਮੇਰਾ ਗੋਪਰੋ ਐਕਚੁਅਲੀ ਖਰਾਬ ਹੋ ਗਿਆ ਸੀਗਾ ਉਹ ਮੈਂ ਮੁੰਬਈ ਭੇਜਿਆ ਆਇਆ ਵਾ, ਮੁੰਬਈ ਤੋਂ ਗਿਆ ਸਿੰਗਾਪੁਰ ਰਿਪੇਅਰ ਹੋਣ ਲਈ ਜਾਂ ਰੀਪਲੇਸ ਹੋ ਕੇ ਜੋ ਵੀ ਹੋਊਗਾ ਉੱਦਾਂ ਆਊਗਾ। ਅਤੇ ਇਹ ਮੈਂ ਰਜਨੀਸ਼ ਭਰਾ ਦਾ ਆਪਣਾ ਲੈ ਕੇ ਆਇਆ ਵਾਂ, ਉਹਦੀ ਮੈਂ ਆਈਡੀ ਮੈਨਸ਼ਨ ਕਰ ਦੂੰਗਾ, ਉਹਨੂੰ ਵੀ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਰਜਨੀਸ਼ ਵਲੌਗ ਕਰਕੇ ਨਾਮ ਹੈ ਉਹਦਾ। ਅਤੇ ਬਹੁਤ ਵਧੀਆ ਕੰਟੈਂਟ ਆ ਉਹਦਾ, ਸਬਸਕ੍ਰਾਈਬਰ ਵੀ ਕਾਫੀ ਨੇ, ਦੇਖ ਲਿਓ। ਅਤੇ ਬਾਕੀ ਤੁਸੀਂ ਆ ਵਿਊ ਇੰਜੋਏ ਕਰੋ ਪਿਆਰਾ ਜਿਹਾ, ਦੇਖੋ ਇੱਥੇ ਲੋਕ ਜੈਕਟਾਂ ਪਾ ਰਹੇ ਆ, ਠੰਡ ਹੈ, ਅਸੀਂ ਤਾਂ ਰੇਨਕੋਟ ਹੀ ਇੰਨੇ ਪਾ ਲਿਆ, ਸਾਨੂੰ ਤਾਂ ਲੋੜ ਹੀ ਨਹੀਂ ਹੈਗੀ ਜੈਕਟਾਂ ਦੀ। ਓ ਬਾਬੇ ਓ ਵਿਊ ਦੇਖੋ, ਯਾ ਲੈਂਡਸਲਾਈਡ ਹੋਈ ਹੋਈ ਆ ਦੇਖੋ। ਤਾਂ ਹੀ ਕਹਿੰਦੇ ਆ ਪਹਾੜਾਂ 'ਚ ਨਾ ਜਾਓ ਜਦੋਂ ਬਾਰਿਸ਼ ਹੁੰਦੀ ਆ, ਉੱਪਰੋਂ ਦੇਖੋ ਪਹਾੜ ਡਿੱਗ ਜਾਂਦੇ ਹੁੰਦੇ ਆ। ਕੈਂਪਟੀ ਫਾਲ ਪਹੁੰਚਣ ਵਾਲੇ ਹਾਂ ਆਪਾਂ, ਐਕਚੁਅਲੀ ਜੇ ਇੱਥੋਂ ਦਿਖਾ ਸਕਦਾ ਤਾਂ ਮੈਂ ਦਿਖਾਉਣਾ ਹੀ, ਸਾਹਮਣੇ ਕੈਂਪਟੀ ਫਾਲ ਦਿਖਦਾ ਹੁੰਦਾ, ਬਟ ਜਿੱਦਾਂ ਦਾ ਵੈਦਰ ਆ ਉਸ ਹਿਸਾਬ ਨਾਲ ਕੁਛ ਵੀ ਨਹੀਂ ਦਿਖ ਰਿਹਾ ਉਰੇ। ਪਹਾੜਾਂ ਦੇ ਵਿੱਚ ਇੱਕ ਫਾਇਦਾ ਇਹ ਵੀ ਹੁੰਦਾ, ਹੁਣ ਮੈਂ ਦੇਖੋ ਬਾਈਕ ਆਪਣੀ ਬੁਲਟ ਆਪਣਾ ਬੰਦ ਕੀਤਾ ਹੋਇਆ, ਆਪਣੇ ਆਪ ਚੱਲ ਰਿਹਾ, ਬਿਲਕੁਲ ਬੰਦ ਹੈ, ਨਾਲੇ ਸਪੀਡ ਵੀ ਮੇਨਟੇਨ ਹੈ। ਜਦੋਂ ਲੱਗੇਗਾ ਸਟਾਰਟ ਕਰ ਲਾਂਗੇ, ਕਿਉਂ ਫਾਲਤੂ ਤੇਲ ਫੁੱਕਣਾ ਵਾ। ਬਸ ਬਾਰਿਸ਼ ਨਾ ਹੋਵੇ, ਬਾਕੀ ਸਭ ਤੋਂ ਓਕੇ ਹੈ। ਕਿਆ ਮਜ਼ਾ ਆਉਂਦਾ ਨਾ ਪਹਾੜਾਂ ਦੇ ਵਿੱਚ ਬਾਈਕ ਚਲਾਉਣ ਦਾ, ਅਤੇ ਜਦੋਂ ਬੰਦ ਹੋਵੇ ਹੋਰ ਮਜ਼ਾ ਆਉਂਦਾ, ਜਦੋਂ ਇਹ ਹੁੰਦਾ ਕਿ ਹਾਂ ਤੇਲ ਨਹੀਂ ਲੱਗ ਰਿਹਾ ਸਾਡਾ। ਲੈਂਡ ਸਲਾਈਡ ਦੇਖੋ, ਆਧੀ ਰੋਡ ਅੰਦਰ ਦੱਸ ਗਈ ਸੀ, ਇਸੀ ਲਈ ਬੋਲਤੇ ਹੈ ਬਾਬੇ ਓ, ਜਦੋਂ ਵੈਦਰ ਖਰਾਬ ਹੋਵੇ ਪਹਾੜਾਂ 'ਚ ਨਾ ਜਾਓ। ਮੇਰੇ ਘਰ ਵਾਲੇ ਵੀ ਮਨਾ ਕਰ ਰਹੇ ਸੀਗੇ, ਬਟ ਨਹੀਂ ਆਪਾਂ ਤਾਂ ਹੈ ਵੀ ਹਾਂ, ਆਪਾਂ ਤਾਂ ਜਾਣਾ ਹੈ, ਨਾਲ ਇੱਕ ਬੰਦਾ ਹੋਰ ਚੱਕ ਕੇ ਲਿਆਏ। ਨਾਲ ਪੰਜ ਛੇ ਹੋਰ ਰੈਡੀ ਕਰ ਲਏ, ਪਲੈਨ ਤਾਂ ਦੋ ਬੰਦਿਆਂ ਦਾ ਸੀਗਾ। ਆਹ ਦੇਖੋ ਬਾਬੇ ਓ ਰੋਡ ਦਾ ਹਾਲ ਦੇਖੋ, ਕੱਚੀ ਖਾਣੀ ਰੋਡ, ਧੁੱਪ ਨਿਕਲ ਗਈ, ਪੂਰੇ ਦੋ ਦਿਨ ਬਾਅਦ ਧੁੱਪ ਦੇਖੀ ਆ, ਸੋਰੀ ਇੱਕ ਦਿਨ ਬਾਅਦ। ਮਜ਼ਾ ਆ ਗਿਆ, ਦੇਖੋ ਲੈਂਡ ਸਲਾਈਡ ਹੋਈ ਹੈ, ਨਾਲੋ ਨਾਲ ਜੇਸੀਬੀ ਆਉਂਦੀ ਹੈ ਅਤੇ ਪੱਥਰ ਪੁੱਥਰ ਸਾਈਡ ਕਰ ਦਿੰਦੀ ਹੈ। ਉਹ ਮੇਰੇ ਮਾਹੀ ਜਿੰਨਾ ਸੋਹਣਾ, ਮੈਂ ਇਕੱਲਾ ਹੀ ਤਾਂ ਹੈਗਾ ਬਸ, ਹੋਰ ਕੌਣ ਹੋਊਗਾ ਵੇ। ਓ ਮਾਈ ਗੋਡ, ਓ ਪੰਜਾਬ ਥਰੋਟਲ PV30 ਵਾਲਾ, ਯੇ ਬ੍ਰੋ, ਵਾਟਸ ਅਪ ਪੀਪਲ, ਹੈਲੋ, ਹਾਊ ਆਰ ਯੂ ਬ੍ਰਦਰ, ਬੜੇ ਦਿਨਾਂ ਬਾਅਦ ਮਿਲੇ ਆਪਾਂ। ਯੇ ਤੁਸੀਂ ਅੱਗੇ ਨਿਕਲੇ, ਅੱਗੇ ਕਿੱਥੇ, ਜਾਣ ਹੀ ਨੀ ਦਿੰਦੇ ਯਾਰ ਇਹ, ਇੱਧਰ ਬਹੁਤ ਵਧੀਆ ਵੈਦਰ ਆ ਯਾਰ। ਨਹੀਂ ਯਾਰ ਵੀ ਗਲਤ ਰੂਟ ਲਿਆ, ਇੱਧਰ ਲਾਉਣਾ ਸੀ ਨੀਅਰ ਵਾਲੇ, ਨਾ ਆਇਆ ਮੈਂ ਤਾਂ ਰੋਡ ਦੇ। ਬਾਈ ਸਤਿ ਸ਼੍ਰੀ ਅਕਾਲ, ਤੁਸੀਂ ਕੱਲ ਹੀ ਗਲਤ ਰੁਕ ਗਏ, ਤੁਹਾਨੂੰ ਇੱਥੇ ਰੁਕਣਾ ਨੀਅਰ ਵਾਲੇ ਨਾਲੇ। ਠੀਕ ਆ ਆਪਣੇ ਰਸਤੇ ਕਿੱਥੇ, ਠੀਕ ਆ ਚਾਰ ਦੁਕਾਨਾਂ ਛੱਡ ਜਾ, ਕਿੱਥੇ ਰੁਕਣਾ ਆ, ਹੱਟ 'ਚ? ਨਹੀਂ ਨਹੀਂ, ਹਾਂ ਅੱਜ ਚੱਲਦੇ ਆਪਣੇ ਰੈਸਟੋਰੈਂਟ ਤੇ, ਫਿਰ ਗਾਹ ਪਲਾਨ ਬਣਾਉਂਦੇ ਅੱਜ ਬੈਠ ਕੇ। ਆਪਾਂ ਉਧਰ ਚੱਲਦੇ ਆ, ਪਹਿਲਾਂ ਕੋਈ ਖਾ ਲੈਂਦੇ ਆ, ਚਲੋ ਚਲੋ ਚਲੋ। ਇੱਧਰ ਰਾਈਡਰ ਬਣੋਗੇ ਤੁਸੀਂ, ਬੰਦਾ ਸਮਾਰਟ ਹੋ ਗਿਆ ਹੈ। ਮੈਂ ਹੈਲਮਟ ਪਾ ਕੇ ਚਲਾਉਂਦਾ, ਮਜ਼ਾਕ ਨਹੀਂ, ਮੈਂ ਹੈਲਮਟ ਪਾ ਕੇ ਚਲਾਉਂਦਾ, ਮੈਂ ਘਰੋਂ ਨਿਕਲਦੀ ਹੈਲਮਟ ਲਾ ਕੇ ਨਿਕਲਦਾ। ਕਿੱਧਰ ਜਾਣਾ, ਹੋਇਆ ਵਿਊ ਪੁਆਇੰਟ ਬੜਾ ਘੈਂਟ ਹੈ ਯਾਰ, ਵਿਊ ਪੁਆਇੰਟ ਚੈੱਕ ਕਰੋ ਗਾਇਸ, ਆਸਮ, ਪ੍ਰੀਟੀ ਆਸਮ। ਲਓ ਜੀ ਹੁਣ ਆਪਾਂ ਵਿਊ ਨੂੰ ਅਲਵਿਦਾ ਕਰ ਰਹੇ ਹਾਂ, ਫੋਟੋਆਂ ਫੋਟੋਆਂ ਖਿਚਾ ਲਈਆਂ, ਬੜੀਆਂ ਬੰਬ ਬੰਬ ਫੋਟੋ ਆਈਆਂ ਨੇ। ਜੇ ਫੋਟੋਆਂ ਦੇਖਣੀਆਂ ਤਾਂ ਇੰਸਟਾਗ੍ਰਾਮ 'ਤੇ ਫੋਲੋ ਕਰ ਲਿਓ, ਲਾਸਟ ਵੀ ਦਨੀਲ ਕਰਕੇ ਆ, ਮੈਂ ਆਈ ਡੀ ਮੈਨਸ਼ਨ ਕਰ ਦਿੰਦਾ ਥੱਲੇ।
ਤੇ ਤੁਸੀਂ ਫੋਟੋਆਂ ਦੇਖੋਗੇ ਤੇ ਵਿਊ ਦੇਖੋਗੇ ਨਾ ਤੁਸੀਂ ਕਹੋਗੇ ਅਲਟੀਮੇਟ। ਇਹ ਫੋਟੋ ਮੈਂ ਕੱਲ ਤੱਕ ਅਪਲੋਡ ਕਰ ਦੂੰਗਾ ਦੋ ਤਿੰਨ, ਤੇ ਤੁਸੀਂ ਦੇਖਿਓ। ਸਰਦਾਰ ਜੀ ਕੌਣ ਹੈ? ਸਰਦਾਰ ਜੀ ਆਏ ਨੇ, ਨਵੇਂ ਰਾਈਡਰ ਆ। ਹੁਣ ਚੱਲਦੇ ਹਾਂ, ਬ੍ਰਦਰ ਦਾ ਰੈਸਟੋਰੈਂਟ ਹੈਗਾ ਉਰੇ, ਉੱਥੇ ਜਾ ਰਹੇ ਹਾਂ, ਕੁਛ ਖਾਵਾਂਗੇ, ਦੈਨ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿੱਥੇ ਨਿਕਲਣਾ। ਟਾਈਮ ਹਲੇ ਹੋਇਆ ਵਾ 12:43 ਤੇ ਮਤਲਬ ਜੇ 3 ਵਜੇ ਵੀ ਨਿਕਲਦੇ ਆ ਨਾ ਉਹ ਤੇਰੀ। ਬਚਾਅ ਹੋ ਗਿਆ, ਹਲੇ ਐਕਸੀਡੈਂਟ ਹੋਣ ਤੋਂ ਬਚਿਆ, ਬਿਲਕੁਲ ਮਾੜਾ ਜਿਹਾ ਬਚਾਅ ਹੋ ਗਿਆ। ਐਕਚੁਲੀ ਉਹਨੇ PB30 ਵਾਲੇ ਨੇ ਥੋੜ੍ਹਾ ਜਿਹਾ ਨਾ ਕਲੋਜ਼ ਓਵਰਟੇਕ ਕਰਤਾ। ਲਓ ਜੀ ਪਹੁੰਚ ਗਏ, ਬਹੁਤ ਹੀ ਘੈਂਟ ਲੋਕੇਸ਼ਨ 'ਤੇ ਜਾ ਕੇ ਆ। ਉਹ ਸਿੱਧਾ ਨਿਕਲ ਗਿਆ R15 ਵਾਲਾ, ਫਿਰ ਸਿੱਧਾ ਕਰਕੇ ਲਾਓ ਮਾੜਾ ਜਿਹਾ। ਆਹ ਖੜਾ ਬਾਈ ਦਾ R15। ਗਾਇਸ ਆਹ ਲੋਕੇਸ਼ਨ ਹੈ ਵੇਕਅਪ ਕੈਫੇ ਐਂਡ ਰੈਸਟੋ, ਜਿਹੜਾ ਕਿ ਆਪਣੇ ਯਾਰ ਦੋਸਤ ਦਾ ਹੀ ਹੈ, ਅਤੇ ਇੱਥੇ ਆਪਾਂ ਹੁਣ ਬ੍ਰੇਕਫਾਸਟ ਕਰਨ ਲੱਗੇ ਹਾਂ ਜਿਹੜਾ ਕਾਫੀ ਲੇਟ ਹੋ ਗਿਆ। ਅਤੇ ਆਹ ਵਿਊ ਚੈੱਕ ਕਰੋ, ਇੱਕਦਮ ਜਸਟ ਸਾਹਮਣੇ ਕੈਂਪਟੀ ਫਾਲ ਹੈ। ਇਹ ਜਗ੍ਹਾ ਹੈ ਕੈਂਪਟੀ ਫਾਲ, ਫਿਲਹਾਲ ਕੋਈ ਨਹੀਂ ਨਹਾ ਰਿਹਾ। ਵਿਊ ਚੈੱਕ ਕਰੋ, ਗਾਇਸ ਫਾਈਨਲੀ ਇੱਥੋਂ ਹੁਣ ਅਲਵਿਦਾ ਹੋਣ ਲੱਗੇ ਹਾਂ। ਠੀਕ ਆ ਭਾਅ ਜੀ, ਥੈਂਕ ਯੂ। ਓਕੇ ਓਕੇ, ਚਲੋ। ਸੋ ਫਾਈਨਲੀ ਬ੍ਰੇਕਫਾਸਟ ਪਲੱਸ ਲੰਚ ਜੋ ਵੀ ਕਹਿ ਸਕਦੇ ਹਾਂ, ਦੋਵੇਂ ਕਰਕੇ ਹੀ ਨਿਕਲ ਗਏ ਇੱਥੋਂ। ਅਤੇ ਹੁਣ ਆਪਾਂ ਚੱਲੇ ਹਾਂ ਲਾਖਾ ਮੰਡਲ, ਬਾਈਕ ਰੈਡੀ ਕਰ ਲਈ ਆਪਾਂ ਪ੍ਰੋਪਰ, ਬਟ ਰੇਨਕੋਟ ਵਗੈਰਾ ਨਹੀਂ ਪਾਇਆ, ਸੋ ਹਾਲੇ ਲੋਡ ਹੈ ਨਹੀਂ ਰੇਨਕੋਟ ਦੀ। ਰਸਤਾ ਥੋੜ੍ਹਾ ਖਰਾਬ ਹੈ, ਬਾਕੀ ਇੱਧਰ ਸਾਹਮਣੇ ਮੇਰੇ ਕੈਂਪਟੀ ਫਾਲ ਹੈ, ਉਹ ਮੈਂ ਤੁਹਾਨੂੰ ਦਿਖਾਈ ਦਿੱਤਾ। ਆਪਾਂ ਕੈਂਪਟੀ ਫਾਲ ਪਹਿਲਾਂ ਆਏ ਹੋਏ ਹਾਂ, ਕੈਂਪਟੀ ਫਾਲ ਦਾ ਵਲੋਗ ਵੀ ਬਣਾਇਆ ਹੋਇਆ ਵਾ, ਸੋ ਉੱਥੇ ਰੁਕ ਕੇ ਕੋਈ ਫਾਇਦਾ ਹੈ ਨਹੀਂ। ਸੋ ਆਪਾਂ ਡਾਇਰੈਕਟ ਜਾਵਾਂਗੇ ਉੱਥੇ, ਲਾਖਾ ਮੰਡਲ ਮੱਥਾ ਟੇਕਾਂਗੇ, ਦੈਨ ਉਸ ਤੋਂ ਬਾਅਦ ਆਪਾਂ ਨੌਗਾਓ ਜਾਂ ਬਾਰਕੋਟ ਦੋਵਾਂ ਜਗ੍ਹਾ ਦੇਖ ਲਾਂਗੇ ਜਿੱਥੇ ਵੀ ਰੁਕਣਾ ਆ ਉੱਥੇ ਰੁਕ ਜਾਵਾਂਗੇ। ਸੋ ਇੱਥੋਂ ਆਪਣੇ ਸਾਰੇ ਰਾਈਡਰ ਰਹਿ ਗਏ ਉੱਥੇ ਹੀ, ਮੈਂ ਅਤੇ ਅਮਿਤ ਭਾਅ ਜੀ ਡੋਮੀਨਾਰ ਵਾਲੇ, ਬਸ ਅਸੀਂ ਅੱਗੇ ਜਾ ਰਹੇ ਹਾਂ, ਬਾਕੀ ਸਾਰੇ ਆਪਾਂ ਉੱਥੇ, ਉਹਨਾਂ ਨੇ ਉੱਥੇ ਸਟੇਅ ਰੱਖ ਲਿਆ ਉਸਦਾ ਰਜਤ ਭਰਾ ਨਾਲ, ਅਤੇ ਉਹਨਾਂ ਨੇ ਉੱਥੇ ਹੋਟਲ ਵਗੈਰਾ ਦੇਖ ਲਿਆ, ਕਹਿੰਦੇ ਅਸੀਂ ਸਟੇਅ ਕਰਾਂਗੇ। ਬਟ ਸਾਡਾ ਇਹ ਸੀਗਾ ਹੁਣ ਅਸੀਂ ਐਡੀ ਦੂਰ ਆਏ ਹਾਂ, ਅਸੀਂ ਸਟੇਅ ਰਾਤ ਨੂੰ ਦੇਖਾਂਗੇ, ਫਿਲਹਾਲ ਅਸੀਂ ਘੁੰਮਣਾ ਫਿਰਨਾ ਵਾ, ਜਿਹੜੀ ਜਗ੍ਹਾ ਐਕਸਪਲੋਰ ਕਰ ਸਕਦੇ ਹਾਂ ਉਹ ਕਰਾਂਗੇ। ਅਤੇ ਤੁਹਾਨੂੰ ਆਪਾਂ ਲਾਖਾ ਮੰਡਲ ਦਿਖਾਵਾਂਗੇ, ਜਾ ਕੇ ਉੱਥੇ ਮੱਥਾ ਟਿਕਾਵਾਂਗੇ। ਲਾਖਾ ਮੰਡਲ ਦਾ ਇੱਦਾਂ ਵਾ ਕਿ ਉੱਥੇ ਲੱਖਾਂ ਦੀ ਗਿਣਤੀ ਵਿੱਚ ਸ਼ਿਵਲਿੰਗਸ ਨੇ, ਅਤੇ ਇਹ ਵੀ ਕੋਈ ਆਮ ਗੱਲ ਨਹੀਂ ਹੁੰਦੀ। ਅਤੇ ਉੱਥੇ ਕਹਿੰਦੇ ਆ ਕਿ ਜਿੱਥੇ ਵੀ ਮਤਲਬ ਖੁਦਾਈ ਕਰਦੇ ਆ ਉੱਥੋਂ ਸ਼ਿਵਲਿੰਗ ਨਿਕਲ ਆਉਂਦੀ ਆ, ਅਤੇ ਤੁਹਾਨੂੰ ਜਾ ਕੇ ਦਿਖਾ। ਹੋਏ ਹੋਏ ਹੋਏ, ਪੈਰ ਚੱਕ ਲੈ ਪੈਰ, ਉਹ ਵਾਟਰਫਾਲ ਛੋੜ ਤੂੰ ਉੱਥੇ ਰਹੀ, ਦੇਖ ਕੇ ਦੇਖ ਕੇ। Oh my god! ਉਤਰ ਆਰਾਮ ਨਾਲ, ਆਰਾਮ ਨਾਲ ਆ ਜਾ, ਜਲਦੀ ਬੈਠ। ਚਲੋ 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 ਚਲੋ, ਭਾਈ ਸਾਹਿਬ ਓਹੋ, ਇਹ ਤਾਂ ਲੱਦਾਖ ਵਾਲੀ ਫੀਲਿੰਗ ਆ ਰਹੀ ਹੈ, ਸਾਰਾ ਕੁਛ ਹੈ ਇੱਧਰ, ਹਾਂ ਜੰਨਤ ਜੰਨਤ, ਅਗਰ ਜੰਨਤ ਕਹੀਂ ਹੈ ਤਾਂ ਉੱਤਰਾਖੰਡ ਮੇ ਹੈ, ਹਿਮਾਚਲ ਮੇ ਵੀ ਹੈ ਬਟ ਹਮਾਰੇ ਲਈ ਉੱਤਰਾਖੰਡ ਮੇ ਹੈ। Oh my god.
ਮਤਲਬ ਇੱਕ ਲੋਕਲ ਰਾਈਡ ਕਰਨ ਤੇ ਇੱਕ ਜਿਹੜਾ ਲੰਬੀ ਰਾਈਡ ਕਰਨ ਦੇ ਵਿੱਚ ਨਾ ਇਹ ਫਰਕ ਹੈ, ਆਹ ਜਿਹੜਾ ਫੀਲ ਹੈ ਨਾ ਉਹ ਉੱਥੇ ਨਹੀਂ ਹੈਗਾ। ਹੁਣ ਆਹ ਦੇਖੋ ਕਿੰਨਾ ਮਤਲਬ ਸਕੂਨ ਮਿਲ ਰਿਹਾ। ਅਸੀਂ ਕੱਲ੍ਹ ਵੀ ਸਾਰਾ ਦਿਨ ਰਾਈਡ ਕੀਤੀ ਆ, ਅੱਜ ਵੀ ਮੇਰੇ ਨਾਲ ਦੇ ਜਿਹੜੇ ਤਿੰਨ ਬਾਈਕਰ ਸੀਗੇ ਉਹ ਰੁਕ ਗਏ, ਬਟ ਅਸੀਂ ਨਹੀਂ ਰੁਕੇ। ਅਸੀਂ ਕਿਹਾ ਅੱਜ ਵੀ ਆਪਾਂ ਰਾਈਡ ਕਰਨੀ ਆ ਦੱਬ ਕੇ। ਇੱਕ ਰਾਈਡਰ ਜਿਹੜਾ ਬੰਦਾ ਉਹਨਾਂ ਥੱਕਦਾ ਨਹੀਂ ਹੈਗਾ। ਆਹ ਮੇਰੇ ਨਾਲ ਪਿੱਛੇ ਬੈਠਾ ਇੱਕ, ਇਹ ਵੀ ਨਹੀਂ ਥੱਕਦਾ ਪਿਆ ਕਿ ਹਾਂ, ਇਹ ਕਹਿੰਦਾ ਜਿੱਥੇ ਲੈ ਕੇ ਚੱਲਣਾ ਲੈ ਚੱਲੋ। ਉਹ ਇੱਕ ਅਮਿਤ ਭਰਾ, ਉਹਨੂੰ ਵੀ ਜਿੱਥੇ ਕਹਿ ਦਿਉ ਉੱਥੇ ਚੱਲ ਪੈਂਦਾ ਉਹ। ਉਹ ਤਾਂ ਪਹਿਲਾਂ ਹੀ ਮਨ ਬਣਾ ਕੇ ਆਏ ਸੀ, ਅਸੀਂ ਚਾਰ ਪੰਜ ਦਿਨ ਦਾ ਹੀ ਬਣਾਇਆ ਸੀਗਾ, ਫਿਰ ਇਹਨਾਂ ਚੱਕਰ 'ਚ ਅਸੀਂ ਚਾਰ ਦਿਨ ਦਾ ਕੀਤਾ, ਫਿਰ ਇਹ ਸਾਨੂੰ ਤਿੰਨ ਦਿਨ 'ਤੇ ਟਾਲ ਰਹੇ ਸੀਗੇ, ਫਿਰ ਅਸੀਂ ਨਹੀਂ ਮੰਨੇ। ਅਸੀਂ ਅਸੀਂ ਜਾਵਾਂਗੇ, ਦੇਖੀ ਜਾਊਗੀ। ਉੱਤੋਂ ਮੈਂ ਰੇਨਕੋਟ ਵੀ ਭੁੱਲ ਗਿਆ, ਰੇਨਕੋਟ ਪੈਂਟ ਮੁੰਡੇ ਦੇ R15 ਵਾਲੇ ਦੇ ਬੈਗ 'ਚ ਹੀ ਰਹਿ ਗਿਆ। ਅਤੇ ਬਾਕੀ ਦੇਖਦੇ ਹਾਂ ਜਦੋਂ ਮੀਂਹ ਪਊਗਾ ਉਸ ਤੋਂ ਬਾਅਦ ਦੇਖਾਂਗੇ ਕੀ ਬਣਦਾ। ਉਹ ਸ਼ਿਟ, ਆਹ ਚੈੱਕ ਕਰੋ, ਕਿਆ ਬਾਤ ਹੈ, ਮਜ਼ਾ ਆ ਰਿਹਾ, ਮਜ਼ਾ ਯਹੀ ਹੈ ਜ਼ਿੰਦਗੀ ਕਾ ਮਜ਼ਾ। ਹੁਣ ਇੱਥੇ ਸਲਿੱਪ ਹੋਊਗੀ, ਬਾਈਕ ਚੱਕੇ ਸਲਿੱਪ ਹੋਣਗੇ। ਹੋ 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 ਹੋ, ਬੜੇ ਸਲਿੱਪ ਹੋ ਰਹੇ ਹੋਏ, ਫਾਈਨਲੀ ਮਾਈ ਗੋਡ। ਇਹ ਨੀਚੇ ਆਪਣੀ ਯਮੁਨਾ ਨਦੀ ਬੜੇ ਜ਼ੋਰਾਂ ਸ਼ੋਰਾਂ ਨਾਲ ਵਗ ਰਹੀ ਹੈ। ਉਹ ਆਹੀ ਬ੍ਰਿਜ ਹੈ, ਕਿਹੜਾ ਬ੍ਰਿਜ ਹੈ? ਇੱਕ ਅੱਗੋਂ ਵੀ ਰਾਸਤਾ ਨਾ। ਓਏ ਹੋਏ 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 ਹੋਏ, ਉਹ ਆਵਾਜ਼ ਕਰ ਰਿਹਾ। ਓ ਭਾਈ ਸਾਹਿਬ, ਇਟਸ ਐਡਵੈਂਚਰ ਬ੍ਰੋ। ਯਮਨੋਤਰੀ 108 ਕਿਲੋਮੀਟਰ ਪਲੱਸ ਪੈਦਲ, ਇਹ ਹਮ ਕਰੇਂਗੇ ਕੱਲ੍ਹ। ਹਮ ਤੋ ਪੰਜਾਬ ਸੇ ਆਏ ਹੈਂ, ਹਮ ਦਮ ਨਹੀਂ ਲਗਾਤੇ ਹੈਂ, ਨਾ ਹਮਾਰੇ ਪਾਸ ਦਮ ਹੈ। ਪੰਜਾਬ ਵਾਲੇ ਨਹੀਂ ਲਗਾਤੇ ਹੈਂ। ਆਪ ਕਹਾਂ ਸੇ ਆਏ ਹੋ? ਯੂਪੀ ਸੇ। ਯੂਪੀ ਸੇ ਕਹਾਂ ਸੇ? ਹਰਦੋਈ ਜ਼ਿਲ੍ਹਾ। ਆਪ ਪੈਦਲ ਹੀ ਕਰ ਰਹੇ ਹੋ? ਹਾਂ। ਵਾਹ, ਅਭੀ ਕਹਾਂ ਸੇ ਆ ਰਹੇ ਹੋ? ਅਬ ਤੋ ਚਾਰੋ ਧਾਮ ਹੋ ਗਿਆ। ਚਾਰੋ ਧਾਮ ਕੰਪਲੀਟ ਕਰ ਲਈਏ? ਹਾਂ। ਵਾਹ, ਤੋ ਆਪ ਕਹਾਂ ਜਾ ਰਹੇ ਹੋ? ਆਪ ਨੀਚੇ ਜਾ ਰਹੇ ਹਾਂ। ਨੀਚੇ ਪੈਦਲ ਹੀ ਜਾਓਗੇ? ਕਿ ਲਿਫਟ ਵਗੈਰਾ ਵੀ ਲੈਤੇ ਹੋ ਆਏ ਸੀ? ਕੋਈ ਅਗਰ ਰੋਕ ਬਿਠਾ ਲੇਤਾ ਤਾਂ ਉਸਕੇ ਸਾਥ ਚਲੇ ਜਾਤੇ ਹੋ ਜਾਂ ਪੈਦਲ ਹੀ? ਪੈਦਲ ਜਾਤੇ ਹੈਂ, ਬੈਠਾਲਤਾ ਕੌਣ ਹੈ, ਕੋਈ ਨਹੀਂ। ਨਹੀਂ, ਅਗਰ ਬਾਈ ਚਾਂਸ ਕੋਈ ਗਾੜੀ ਵਾਲਾ ਬਿਠਾ ਲੇ ਤਾਂ ਬੈਠ ਜਾਤੇ ਹੋ ਨਾ? ਹਾਂ ਹਾਂ, ਕੋਈ ਗਾੜੀ ਵਾਲਾ ਅਗਰ ਆ ਜਾ ਤਾਂ ਬੈਠਾ ਲੇਗਾ ਪ੍ਰੇਮ ਸੇ, ਤੋ ਬੈਠ ਲੂੰਗਾ, ਨਹੀਂ ਤਾਂ ਆਪਾਂ ਤੇ ਰਾਮ ਕਰਦੇ ਹਾਂ। ਕਾਰ ਕੇ ਆ ਫਿਰ ਆਵਾ, ਜਾਣਾ ਕਹਾਂ ਬਾਕੀ ਰਹਿਣੇ ਤਾਂ ਰੋੜੀ ਪਿਆ ਮੈਂ। ਬਾਕੀ ਮਹਾਦੇਵ ਮਹਾਦੇਵ ਸਭ ਦੇਖ ਰਹੇ ਹਨ। ਚਲੋ ਠੀਕ ਹੈ ਜੀ, ਹਰ ਹਰ ਸ਼ੰਭੂ, ਹਰ ਹਰ ਮਹਾਦੇਵ। ਸਾਢੇ ਤਿੰਨ ਮਹੀਨੇ ਹੋ ਗਏ ਲਗਾ ਲਓ। ਅੱਛਾ, ਸਾਢੇ ਤਿੰਨ ਮਹੀਨੇ ਸੇ ਘੁੰਮ ਰਹੇ ਹੋ? ਹਾਂ। ਵਾਹ, ਇਤਨਾ ਜਜ਼ਬਾ ਚਾਹੀਏ ਨਾ, ਇਤਨਾ ਭਗਵਾਨ ਕੇ ਪ੍ਰਤੀ ਵੋ ਚਾਹੀਏ ਸ਼ਰਧਾ। ਅਬ ਬਤਾਓ, ਹਮ ਰੋਜ਼ ਕੇ ਅਗਰ 10-10 ਕਿਲੋਮੀਟਰ ਚਲਾਂਗੇ, 15-15 ਕਿਲੋਮੀਟਰ, ਤਬ ਹੋ ਜਾਏਗੀ। ਬਿਲਕੁਲ ਬਿਲਕੁਲ ਬਿਲਕੁਲ, ਮਾਂਗਣ ਖਾਣਾ ਹਮਾਰਾ ਕੰਮ, ਦੋ ਟਿੱਕਰ ਮਿਲ ਗਏ ਜਾਓ। ਚਲੋ ਠੀਕ ਹੈ ਜੀ, ਹਰ ਹਰ ਮਹਾਦੇਵ। ਦੇਹਰਾਦੂਨ ਪੌੜੀ ਔਰ ਤਹਿਰੀ, ਹਾਂ ਇਹ ਤਿੰਨ ਜਗ੍ਹਾ ਤੇ ਮੈਂ ਠੀਕ ਹੈ, ਆਪਾਂ ਤਿੰਨੋਂ ਮੈਂ ਤਾਂ ਕਹੀਂ ਵੀ ਨਹੀਂ ਹੈ। ਦੇਹਰਾਦੂਨ ਕਿੰਨੇ ਕਿਲੋਮੀਟਰ ਹੈ ਯਹਾਂ ਸੇ? ਅਭੀ ਤੋ ਬਹੁਤ ਹੈ ਦੇਹਰਾਦੂਨ, ਬਹੁਤ ਹੈ। 70 ਨਹੀਂ, ਜ਼ਿਆਦਾ ਹੋਗਾ। ਦੇਹਰਾਦੂਨ ਤੋਂ ਆਪਕੋ ਕਮ ਸੇ ਕਮ ਨਹੀਂ ਤੋ 120 ਕਿਲੋਮੀਟਰ ਪੜ ਜਾਏਗਾ। ਹਾਂਜੀ, ਵੋ ਜੋ ਬੋਰਡ ਪੇ ਲਿਖਾ ਹੈ ਔਰ ਚਲਨੇ ਮੇਂ ਬਹੁਤ ਫਰਕ ਪੜ ਜਾਤਾ ਹੈ ਨਾ, ਪਹਾੜੋਂ ਕਾ ਰਸਤਾ ਡਬਲ ਹੋਤਾ ਹੈ। ਠੀਕ ਹੈ ਜੀ, ਹਰ ਹਰ ਮਹਾਦੇਵ। ਚਲ ਬਈ ਬੈਠ, ਚਲੋ ਸਰ, ਹਰ ਹਰ ਮਹਾਦੇਵ। ਵਾਟਰਫਾਲ ਕਰੋਸਿੰਗ, ਆਰਾਮ ਨਾਲ, ਸ਼ੂਜ਼ 'ਚ ਪਾਣੀ ਵੜ ਗਿਆ, ਸ਼ੂਜ਼ 'ਚ ਪਾਣੀ ਵੜ ਗਿਆ ਪੂਰਾ, ਮੇਰੇ ਵੀ ਮੇਰੇ ਵੀ। ਦੇਖੋ ਜੀ, ਰਾਹ ਦੇ ਵਿੱਚ ਸਾਨੂੰ ਦੋ ਸਾਧੂ ਸੰਤ ਮਿਲੇ, ਉਹਨਾਂ ਨੇ ਚਾਰ ਧਾਮ ਯਾਤਰਾ ਕੰਪਲੀਟ ਕਰ ਲਈ, 3 ਮਹੀਨੇ ਲਾਏ ਆ, ਨਾਲੇ ਪੈਦਲ।
जे बाई चांस कोई कहता प्यार ना लिफ्ट दे देता अं मंगते नहीं है जो कोई आप बिठा के लै जाता वा ठीक है नहीं तो असी पैदल ही यात्रा कर रहे हर दिन के 10-15 किलोमीटर पैदल जाते हैं ये चार धाम इन्होंने कंप्लीट कर ले ये कोई आम गल नहीं हैगी गंगोत्री यमुनोत्री केदारनाथ बद्रीनाथ सारे ही अलग अलग डायरेक्शन च ने भाई सलूट है दिल से रिस्पेक्ट हर हर महादेव हर हर शंभू साढ़े तो बाइक तो नहीं हो रहे बाइक तो नहीं जा पा रहे ही घर दे मना कर देंगे कि हले मौसम ठीक नहीं है ये वो आप भी कई बार आप डर जाने पर जिन्हों बुलावा आया होंगे ना रब का जिसे भोलेनाथ ने बुलाया उसने तो जाना ही जाना है ओहो सामने तुम वाटरफॉल दिखाना जो बाई चांस मुड़ सकया मेरा मूँह आ देखो सामने और चेक करो वाटरफॉल कितना खतरनाक है मतलब बंदा पाड़ देगा है कोई भी चीज़ थल्ले आ गए सब फट जाएगी लोहा लोहा सब कितना पहाड़ों के पानी आता देखो सब ऊपर वाले का बनाया हुआ है कुदरत का करिश्मा है अंदर देखो सामने कैसे झरने निकल रहे हैं अल्टीमेट एक दो नहीं बड़े सारे झरने देखो ओए होए पहाड़ी कितनी ऊंची है अगर मैं ऊपर ध्यान देवा ना सामने गड्डी गुड्डी ना आ जाए ता ही मैं ज़्यादा ध्यान नहीं दे रहा मैं बाइक चला रहा अपनी इस सीन में थोड़ा सा जूम करके पाऊंगा बारकोड 49 यमुनोत्री 96+5 किलोमीटर फैदल लो जी वो ऊपर शायद जो मंदिर दिख रहा है मंदिर टाइप वही है लाखा मंडल अभी कुछ कंफर्म नहीं है हम पहली बार ही जा रहे हैं पता नहीं कितनी दूर है कितनी नहीं एक्चुअली हम 1 बजे के निकले हैं और 5 बजने वाले हैं कंटिन्यू चल रहे हैं कंटिन्यू बीच में हमने 5-7 मिनट का एक दो स्टॉप लिया होगा बस मतलब काफ़ी दूर है कहने को 60-70 किलोमीटर है कैम्प्टी फॉल से बट बहुत ज़्यादा पड़ जाता है बहुत ज़्यादा बाकी ये वादियाँ चेक करो वो है मंदिर यस आई एम राइट देख रहे हैं फ्लैग वही है वही है मंदिर मैंने फोटोज देखी हैं सामने ऊपर जिते स्लैब केड़ा टेंपल है लाखा मंडल लाखा